ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਰੈਫਰੀਜਰੇਟਰ। ਸਾਡੇ ਕੋਲ ਰੈਫਰੀਜਰੇਟਰ ਸਾਰੇ ਤਰ੍ਹਾਂ ਦੇ ਆ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਹਰ ਬ੍ਰਾਂਡ ਦਾ। ਆਓ ਆਪਾਂ ਅੱਜ ਦੇਖੀਏ ਰੈਫਰੀਜਰੇਟਰ। ਜੀ ਰੈਫਰੀਜਰੇਟਰ ਤੁਸੀਂ ਦੇਖ ਰਹੇ ਹੋ, ਵਰਲਪੂਲ ਕੰਪਨੀ ਦਾ ਚੈਰੀ ਕਲਰ ਦਾ ਸਿੰਗਲ ਡੋਰ 3 ਸਟਾਰ। ਉਸ ਤੋਂ ਬਾਅਦ ਬਲੂ ਕਲਰ ਦਾ 3 ਸਟਾਰ ਸਿੰਗਲ ਡੋਰ। ਉਸ ਤੋਂ ਬਾਅਦ ਆ ਜਾਂਦਾ ਜੀ ਡਬਲ ਡੋਰ ਸੈਮਸੰਗ ਕੰਪਨੀ ਦਾ 3 ਸਟਾਰ ਕਨਵਰਟੇਬਲ ਮਾਡਲ। ਇਸ ਦੇ ਵਿੱਚ ਅੱਛੀ ਕੁਆਂਟੀਟੀ ਹੈ, ਤੁਹਾਨੂੰ ਇਸ ਤੇ ਡਿਸਕਾਊਂਟ ਮਿਲੂਗਾ 30 ਤੋਂ ਲੈ ਕੇ 50% ਤੱਕ। ਉਸ ਤੋਂ ਬਾਅਦ ਆ ਗਿਆ ਜੀ ਸਾਈਡ ਬਾਈ ਸਾਈਡ ਦੇ ਵਿੱਚ ਮੇਰੇ ਕੋਲ ਕਾਫੀ ਮਾਡਲ ਹੈ। ਆਹ ਹੈ ਜੀ ਸੈਮਸੰਗ ਕੰਪਨੀ ਦਾ, ਨੀਚੇ ਹੈ ਫ੍ਰੀਜ਼ਰ, ਉੱਪਰਲੇ ਪਾਸੇ ਫ੍ਰਿਜ। 3 ਡੋਰ ਹੈ ਜੀ। ਇਹ ਹੈ ਸੈਮਸੰਗ ਕੰਪਨੀ ਦਾ, ਉੱਪਰਲੇ ਪਾਸੇ ਫ੍ਰਿਜ ਹੈ ਜੀ ਸਾਰਾ, ਨੀਚਲੇ ਪਾਸੇ ਫ੍ਰੀਜ਼ਰ ਆ ਜਾਂਦਾ ਹੈ। ਔਰ ਨੈਕਸਟ ਹੈ ਜੀ ਮੇਰੇ ਕੋਲੇ ਸੈਮਸੰਗ ਕੰਪਨੀ ਦਾ LED ਵਾਲਾ ਮਾਡਲ। ਆ ਪੂਰੇ LED ਲੱਗੀ ਹੋਈ ਹੈ ਜੀ ਇਹਦੇ ਵਿੱਚ, YouTube ਜੋ ਮਰਜ਼ੀ ਤੁਸੀਂ ਪਲੇ ਕਰ ਸਕਦੇ ਹੋ। ਔਰ ਫ੍ਰਿਜ ਦੀ ਸਾਰੀ ਡਿਟੇਲ ਵੀ ਇਹਦੇ ਵਿੱਚ ਆਉਂਦੀ ਹੈ। ਆ ਅੰਦਰਲਾ ਪਾਸਾ ਹੈ ਜੀ ਫ੍ਰਿਜ ਵਾਲਾ, ਇਹਦੇ ਉੱਤੇ ਕੈਮਰਾ ਵੀ ਲੱਗਿਆ ਹੋਇਆ। ਤੁਹਾਡੀਆਂ ਚੀਜ਼ਾਂ ਅੰਦਰ ਜਿਹੜੀਆਂ ਪਈਆਂ ਉਹਨਾਂ ਨੂੰ ਐਕਸਪਾਇਰੀ ਹੋਣ ਤੋਂ ਪਹਿਲਾਂ ਤੁਹਾਨੂੰ ਮੋਬਾਈਲ ਦੇ ਉੱਤੇ ਮੈਸੇਜ ਵੀ ਕਰ ਦੇਵੇਗਾ। ਇਸ ਸਾਈਡ ਦੇ ਉੱਤੇ ਫ੍ਰੀਜ਼ਰ ਹੈ, ਇਹ ਸਾਰਾ ਫ੍ਰੀਜ਼ਰ ਹੈ ਜੀ। ਔਰ ਦੂਸਰੀ ਸਾਈਡ ਦੇ ਉੱਪਰ ਵਿੱਚ ਫ੍ਰਿਜ ਹੈ। ਇਹ ਸੈਮਸੰਗ ਬ੍ਰਾਂਡ ਦਾ ਔਰ ਅੱਛਾ ਮਾਡਲ ਹੈ LED ਵਾਲਾ। ਇਹ ਵਾਲਾ ਹੈ ਜੀ ਸਾਈਡ ਬਾਈ ਸਾਈਡ ਕਨਵਰਟੇਬਲ। ਇਹਦੇ ਵਿੰਡੋ ਲੱਗੀ ਹੋਈ ਹੈ ਜੀ ਬਾਹਰਲੇ ਪਾਸੇ ਹੀ। ਇਹਦੇ ਵਿੱਚ ਪਾਣੀ, ਸ਼ਰਬਤ ਜੋ ਵੀ ਤੁਸੀਂ ਮਤਲਬ ਬਾਰ-ਬਾਰ ਖੋਲ੍ਹਣ ਦੀ ਜ਼ਰੂਰਤ ਨਾ ਪਵੇ, ਬਾਹਰੋਂ ਲੈ ਲਓ। ਆਹ ਵਾਲਾ ਆ ਗਿਆ ਜੀ ਟਾਟਾ ਦਾ ਬ੍ਰਾਂਡ, ਟਾਟਾ ਕੰਪਨੀ ਵੋਲਟਾਸ ਦਾ ਗਲਾਸ ਵਾਲਾ ਮਾਡਲ ਹੈ। ਇਸ 'ਚ ਡਿਸਪੈਂਸਰ ਲੱਗਿਆ ਹੋਇਆ ਔਰ ਪਾਣੀ ਵੀ ਲੈ ਸਕਦੇ ਹੋ, ਕ੍ਰਸ਼ ਬਰਫ਼ ਵੀ ਲੈ ਸਕਦੇ ਹੋ। ਆਹ ਹੈ ਜੀ ਸਭ ਤੋਂ ਛੋਟੀ ਫ੍ਰਿਜ ਰੂਮ ਦੇ ਵਿੱਚ ਰੱਖਣ ਵਾਲੀ ਹਾਇਰ ਕੰਪਨੀ ਦੀ। ਇਹਨਾਂ ਸਾਰਿਆਂ ਦੇ ਉੱਪਰ ਤੁਹਾਨੂੰ 30 ਤੋਂ ਲੈ ਕੇ 50% ਡਿਸਕਾਊਂਟ ਮਿਲੂਗਾ। ਆਹ ਫਲਾਵਰ ਵਾਲੇ ਆ ਗਏ ਜੀ ਰੈਫਰੀਜਰੇਟਰ, ਵਰਲਪੂਲ ਕੰਪਨੀ ਦੇ 3 ਸਟਾਰ ਹੈ ਜੀ। ਇਹ ਵੀ 30 ਤੋਂ ਲੈ ਕੇ 50% ਤੱਕ ਡਿਸਕਾਊਂਟ ਹੈ। ਔਰ ਉਸ ਤੋਂ ਬਾਅਦ ਆ ਗਿਆ ਜੀ ਫਲਾਵਰ ਵਾਲੇ 5 ਸਟਾਰ, ਇਹ ਵੀ ਵਰਲਪੂਲ ਕੰਪਨੀ ਦੇ। ਇਸ ਦੇ ਵਿੱਚ ਵੀ ਤੁਹਾਨੂੰ ਬਹੁਤ ਵਧੀਆ ਡਿਸਕਾਊਂਟ 30 ਤੋਂ ਲੈ ਕੇ 50% ਤੱਕ ਦਿੱਤਾ ਜਾ ਰਿਹਾ ਹੈ। ਗਲਾਸ ਵਾਲਾ ਡਬਲ ਡੋਰ, ਇੱਥੇ ਵੀ 30 ਤੋਂ ਲੈ ਕੇ 50% ਡਬਲ ਡੋਰ ਆ ਗਿਆ ਜੀ। ਸੈਮਸੰਗ ਦਾ, LG ਦਾ, ਵਰਲਪੂਲ ਦਾ ਸਾਰੇ ਡਬਲ ਡੋਰ ਪਏ ਹੈ ਜੀ। ਇਸ 'ਚ ਬਲੈਕ ਕਲਰ, ਸਿਲਵਰ ਕਲਰ ਸਾਰੇ ਮਿਲ ਜਾਣਗੇ। ਔਰ 30 ਤੋਂ ਲੈ ਕੇ 50% ਤੱਕ ਕਨਵਰਟੇਬਲ ਮਾਡਲ ਹੈ ਜੀ। ਆਹ ਹੈ ਜੀ ਗਲਾਸ ਵਾਲਾ ਹਾਇਰ ਦਾ ਮਾਡਲ। ਉਸ ਤੋਂ ਬਾਅਦ ਆ ਗਿਆ ਜੀ ਡੀਪ ਫ੍ਰੀਜ਼ਰ ਸਾਡੇ ਕੋਲੇ ਬਲੂ ਸਟਾਰ ਦਾ ਮਿਲ ਜੂਗਾ ਔਰ ਬਹੁਤ ਵਧੀਆ ਡਿਸਕਾਊਂਟ ਤੇ। ਡਬਲ ਡੋਰ ਹੈ ਜੀ ਕਨਵਰਟੇਬਲ, ਇਸ 'ਚ ਸਪੇਸ ਬਹੁਤ ਵਧੀਆ ਹੈ। ਔਰ ਦੇਖੋ ਇਸ ਤੇ ਵੀ ਡਿਸਕਾਊਂਟ ਤੁਹਾਨੂੰ ਮਿਲੂਗਾ 30 ਤੋਂ ਲੈ ਕੇ 50% ਤੱਕ। ਆਗਿਆ ਦਿਓ ਜੀ, ਸਤਿ ਸ੍ਰੀ ਅਕਾਲ।